सत श्री अकाल, मैं हाँ सुखविंदर सिंह सिद्धू, रोजाना लोक नाथ टीवी के विशेष प्रोग्राम लुकमा सच के विच तुहाडा स्वागत करदा। प्रोग्राम दे विच लैके हाजिर हाँ पंजाब की सियासत दे नाल जुड़ियां कुछ वड्डियां ते अहम खबरां। सब तो पहला गलबात करांगे कि कुंवर विजय प्रताप ने अज एक अजिहा मुद्दा जिहड़ा विधानसभा दे विच चुकिया जिस तों बाद एक सबका वड्डे लीडर दीआं जिहड़ियां मुश्किलां वधदियां होईआं नज़र आ रहीआं ने। कह सकदे आ कि कांग्रेस दे एक होर सबका मंत्री अते उहदे रिश्तेदार जिहड़े आ उह आउण वाले दिनां दे विच फस सकदे ने। की कहिंदे ने कुंवर विजय प्रताप, मामला की है, उस ते गलबात जिहड़ी आ उह करांगे। नाल ही नाल गलबात जिहड़ी आ करांगे कि बेहद एक मंदभागी जिहड़ी खबर आई है, IAS संजय पोपली जिन्हां नूं पिछले दिन ही रिश्वत के मामले के करप्शन के मामले के गिरफ़्तार किया गया सी, तां उहनां दे घर दे विच रेड करन दे लई विजिलेंस पहुंची सी, तां उत्थे पता लग्गिया कि गोली चलण दे नाल IAS पोपली दे बेटे दी जिहड़ी आ उह मौत हो गई है। हालांकि परिवारक मैंबर जिहड़े आ विजिलेंस ते इल्जाम ला रहे ने कि उन्होंने गोली मारी है, और विजिलेंस ये गल कह रही है कि संजय पोपली दे बेटे ने अपने आप नूं खुद नूं जिहड़ी गोली मारी है। की हैगा उत्थे सच्चाई की है, कारण की रहे इस पूरे मामले दे, कौन कसूरवार मन्या जा सकता है, इस ते जिहड़ी असीं गलबात करांगे। हालांकि विरोधी जिहड़े सरकार नूं लगातार घेर रहे ने, राजा वड़िंग होरां दा वी ट्वीट आया, वह की कहिंदे ने कि इस पूरे मामले दे विच है की गलबात, असलियत है की आ, उस ते असीं गलबात करांगे। नाल ही नाल गलबात जिहड़ी आ करांगे कि अग्निवीरां दा जिहड़ा मामला पूरे देश दे विच पख्या होया, पंजाब दे किसान हुण जिहड़े आ उन्हां अग्निवीरां दी लड़ाई लड़न दे लई जिहड़ा उह अगे आ चुके ने, की कुछ करन जा रहे ने किसान, किसानां दे वल्लों ऐलान की है, इन्हां सारियां खबरां ते विस्तारपूर्वक चर्चा दे लई मेरे नाल जुड़े होए ने राजनीति शास्त्र दे उघे विद्वान डॉक्टर जगरूप सिंह सेखों साहब। सब तो पहलां उहनां दा स्वागत करदे हां, फिर प्रोग्राम की शुरुआत करांगे। सर, स्वागत है जी प्रोग्राम दे विच। बहुत शुक्रिया जी सिद्धू साहब। सर, शुरुआत दे विच आपां जिहड़ी गलबात है वह मैं कहना कि अग्निवीरां दी आपां गलबात कर लईए, बड़े थोड़े समय च हो जाणी है। अग्निवीर जिहड़े आ उहनां दी लड़ाई जिहड़ी पूरे देश दे विच विढ़ी हुई है, ते हुण किसान जथेबंदियां साथ देण दे लई कहिंदे अगे आईआं ने। किसान जथेबंदियां जिन्हां ने एक लंबी लड़ाई लड़न तों बाद अपने उत्ते थोपे गए केंद्र दे काले कानून जिहड़े वापस कराए, तां हुण कहिंदे इह वी कानून हुण असीं वापस करावांगे। की ऐलान है किसानां दा, किवें इह लड़ाई लड़नगे हुण इन्हां अग्निवीरां दी? सिद्धू जी, सब तो वड्डी गल तो यह हैगा कि जिहड़ा किसान ते जवान इन्हां दा नाता जिहड़ा हैगा वा उह परिवारक नाता है। किसानां दे परिवारां दे विचों ही जिहड़े जवान वा उह फौज दे विच जांदे आ, इह कोई होर बहुत तबकियां दे विचों लोक उत्थे नहीं जांदे। पहली गल तां इह हो गई। तुसीं उह वी गल करती कि पहलों सरकार ने किसानां दे उत्ते बहुत वड्डा जिहड़ा हैगा सी हल्ला बोलिया सीगा, हमला कीता सीगा, पर किसानां ने बड़े शांतमई तरीके दे नाल इक एक जे संघर्ष जिहड़ा वा उहनूं जित्तिया वा, जिन्ने सारिआं वास्ते एक नवीं डेमोक्रेसी दी पहल नूं जन्म दित्ता जां आस दित्ती आ। अमरीका दे बहुत वड्डे विद्वान हैगे नोम चोम्स्की, उहनां ने वी कहा सीगा कि जिहड़े भारतीय किसान हैगे आ जी, इह जमहूरीअत दुनिया भर दे विच जिहड़ी जमहूरीअत दा घाण हो रिहा वा उहनां दी लड़ाई लड़ रहे जी। हुण आपां गल करदे हां अग्निपथ दी, पिछे सर्वे होया एक देश दे विच जिहड़ी यूथ हैगी आ उहदे उत्ते ऑल इंडिया लैवल दे उत्ते सर्वे होया सीगा, जिहदे विच देखिआ गिआ कि सारे देश दे विच जिहड़े 50% यूथ हैगी आ 15 तों लै के 34 साल वाले ला लो तुसीं जी, उहनां नूं सब तों वड्डी समस्या उहनां दी बेरोजगारी आ जी। ਇਹ ਸਮੱਸਿਆ 2016 ਦੇ ਵਿੱਚ ਸਿਰਫ 18-20% ਜਿਹੜੀ ਟੋਟਲ ਯੂਥ ਆ ਉਹਨਾਂ ਦੀ ਸਮੱਸਿਆ ਸੀਗੀ। ਅਸੀਂ ਦੇਖਿਆ ਕਿ ਪਹਿਲੇ ਸਮੇਂ ਦੇ ਵਿੱਚ ਕਰੋਨਾ ਦੀ ਵਜ੍ਹਾ ਕਰਕੇ ਜਾਂ ਜਦੋਂ ਦੀ ਇਹ ਸਰਕਾਰ ਆਈ ਆ, ਜਦੋਂ ਦੀਆਂ ਇਹ ਨੀਤੀਆਂ ਤਾਂ ਭਾਵੇਂ ਪਹਿਲਾਂ ਹੀ ਲਾਗੂ ਹੋ ਗਈਆਂ ਸੀਗੀਆਂ, ਪਰ ਜਿੰਨੀ ਜਿਹੜੀ ਹੈਗੀ ਆ, ਮਤਲਬ ਉਹਨੂੰ ਕਹਿ ਦਈਏ ਆਪਾਂ ਕਿ ਬੇਸ਼ਰਮੀ ਦੇ ਨਾਲ ਜਾਂ ਜਿਹੜਾ ਹੈਗਾ ਜਿੰਨਿਆਂ ਮਤਲਬ ਧੱਕੇ ਦੇ ਨਾਲ ਇਹ ਨੀਤੀਆਂ ਲਾਈਆਂ ਜਾ ਰਹੀਆਂ ਕਿ ਲੋਕਾਂ ਦੇ ਕੋਲ ਰੁਜ਼ਗਾਰ ਖੋਏ ਜਾ ਰਹੇ ਆ ਜੀ, ਔਰ ਪਹਿਲਾਂ ਤਾਂ ਇਹ ਸਾਰਾ ਕੰਮ ਪ੍ਰਾਈਵੇਟ ਸੈਕਟਰ ਦੇ ਵਿੱਚ ਹੀ ਹੁੰਦਾ ਸੀਗਾ, ਜਿਹੜਾ ਹੋਰ ਸੈਕਟਰ ਦੇ ਵਿੱਚ ਹੋਇਆ ਕਿ ਜਿੱਥੇ ਕੰਟਰੈਕਟ ਦੀ ਭਰਤੀ ਹੋ ਗਈ, ਸਰਕਾਰੀ ਮੁਲਾਜ਼ਮ ਜਿਹੜੇ ਤੁਸੀਂ ਦੇਖਿਆ ਹੋਣਾ ਪੰਜਾਬ 'ਚ ਜੀ, ਪੰਜਾਬ ਵੀ ਇੱਕ ਦੁਨੀਆ ਆਪਣੇ ਇੰਡੀਆ ਦਾ ਇੱਕ ਵਾਹਦ ਸਟੇਟ ਆ, ਇੱਥੇ ਬਹੁਤ ਵੱਡੀ ਗਿਣਤੀ ਜਿਹੜੀ ਹੈਗੀ ਆ ਉਹ ਠੇਕੇ ਦੇ ਉੱਤੇ ਆ। ਤੁਸੀਂ ਦੇਖੋ ਹਰ ਪਾਸੇ ਲੋਕਵੇ ਦੀ ਗੱਲ ਕਰ ਲਓ, ਟੀਚਰਾਂ ਦੀ ਗੱਲ ਕਰ ਲਓ, ਡਾਕਟਰਾਂ ਦੀ ਗੱਲ ਕਰ ਲਓ, ਸਫਾਈ ਕਰਮਚਾਰੀਆਂ ਦੇ ਬਰਾਬਰ ਲਿਆ ਕੇ ਰੱਖ ਦਿੱਤਾ ਉਹਨਾਂ ਨੂੰ, ਉਹਨਾਂ ਦੀ ਗੱਲ ਕਰ ਲਓ, ਸਾਰਾ ਇਸੇ ਪਾਸੇ ਤੁਰਿਆ ਰਹਿੰਦਾ। ਤੋ ਏਡੀ ਵੱਡੀ ਯੂਥ ਜਿਹੜੀ ਤੁਹਾਡੀ ਆਬਾਦੀ ਦੀ ਜਿਹੜੀ ਹੈਗੀ ਆ, 50-60% ਯੂਥ ਹੈਗੀ ਆ, ਇਹ ਵੋਟਰ ਹੈਗੇ ਆ ਜਾਂ ਤੀਸਰੇ ਹਿੱਸੇ ਤੋਂ ਜ਼ਿਆਦਾ, ਇਸ ਵੇਲੇ 2011 ਦੇ
ਜਿਹੜੀ ਮਰਦਮਸ਼ੁਮਾਰੀ ਮੁਤਾਬਕ 35% ਸਾਡੀ ਜਿਹੜੀ ਹੈਗੀ ਪਾਪੂਲੇਸ਼ਨ ਆ ਉਹ ਯੂਥ ਆ। ਉਹਦੇ ਲਈ ਇੱਕੋ ਰਾਹ ਬਚਦਾ ਸੀਗਾ ਕਿ ਜਿਹਦੇ ਵਿੱਚ ਉਹਨਾਂ ਨੂੰ ਪੱਕੀ ਨੌਕਰੀ ਵੀ ਸੀਗੀ ਤੇ ਜਿਹਦੇ ਵਿੱਚ ਪੈਨਸ਼ਨ ਵੀ ਸੀਗੀ। ਆਪਾਂ ਦੇਖਿਆ ਕਿ 2004 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਉਸ ਸਮੇਂ ਜਿਹੜੀ ਐਨਡੀਏ ਦੀ ਸਰਕਾਰ ਸੀਗੀ ਜਦੋਂ ਉਹਨਾਂ ਨੇ ਜਿਹੜੀ ਪੁਰਾਣੀ ਚੱਲਦੀ ਪੈਨਸ਼ਨ ਸੀਗੀ ਉਹਨੂੰ ਖਤਮ ਕਰ ਦਿੱਤਾ ਤੇ ਜਿਹੜੀ ਬਾਅਦ ਦੇ ਵਿੱਚ ਇੱਕ ਜਿਹੜੀ ਪੈਨਸ਼ਨ ਸ਼ੁਰੂ ਕੀਤੀ ਜਿਹੜੀ ਨਾ ਮਾਤਰ ਦੀ ਪੈਨਸ਼ਨ ਹੈਗੀ ਆ ਜਿਹਦੇ ਵਿੱਚ ਬਹੁਤ ਜ਼ਿਆਦਾ ਕੋਈ ਸਿਕਿਉਰਿਟੀ ਨਹੀਂ ਹੈ ਉਹ ਪੈਸਾ ਕਿੱਥੇ ਇਨਵੈਸਟ ਕਰਦੇ ਆ ਉਹ ਮਿਲੂਗਾ ਕਿ ਨਹੀਂ ਮਿਲੂਗਾ ਜਾਂ ਹੋਰ ਬਹੁਤ ਸਾਰੇ ਜਿਹੜੇ ਉਹਨਾਂ ਨੂੰ ਸਾਰੀ ਉਮਰ ਦੇ ਵਿੱਚ ਭੱਤੇ ਮਿਲਦੇ ਸੀ ਉਹ ਸਾਰਿਆਂ ਨੂੰ ਖਤਮ ਕੀਤਾ ਔਰ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਐਕਸਪੈਰੀਮੈਂਟ ਜਿਹੜਾ ਬਿਨਾਂ ਸੋਚਿਆ ਬਿਨਾਂ ਦੱਸਿਆ ਬਿਨਾਂ ਕਿਸੇ ਦੀ ਸਲਾਹ ਤੋਂ ਉਹਨਾਂ ਨੇ ਇਹ ਨੌਜਵਾਨਾਂ ਤੇ ਲਾਗੂ ਕਰ ਦਿੱਤਾ। ਠੀਕ ਹੈ ਠੀਕ ਹੈ ਕਿ ਫੌਜ ਦੇ ਵਿੱਚ ਜ਼ਿਆਦਾਤਰ ਬੱਚੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚੋਂ ਹਰਿਆਣਾ ਹੈ ਯੂਪੀ ਹੈ ਬਿਹਾਰ ਹੈ ਰਾਜਸਥਾਨ ਹੈ ਮੱਧਿਆ ਪ੍ਰਦੇਸ਼ ਦਾ ਏਰੀਆ ਹੈ ਜਾਂ ਦੂਸਰੇ ਉਸ ਪਾਸੇ ਤੋਂ ਆਉਂਦੇ ਆ ਔਰ ਇਹ ਬੱਚੇ ਮੋਸਟਲੀ ਕਿਸਾਨੀ ਪਰਿਵਾਰ ਦੇ ਨਾਲ ਹੀ ਸੰਬੰਧਿਤ ਆ ਜੀ ਆਮ ਜਿਹੜੇ ਸਧਾਰਨ ਕਿਸਾਨੀ ਦੋ ਛੋਟੀ ਕਿਸਾਨੀ ਆ ਉਹਦੇ ਨਾਲ ਹੀ ਸੰਬੰਧਿਤ ਹੈਗੇ ਆ ਤੇ ਜਦੋਂ ਸਰਕਾਰ ਨੇ ਇਹ ਉਹਨਾਂ ਦੇ ਉੱਤੇ ਤਲਵਾਰ ਚਲਾ ਦਿੱਤੀ ਤੇ ਨੈਚੁਰਲੀ ਫਿਰ ਜਿਹੜਾ ਉਹਨਾਂ ਨੂੰ ਲੱਗਾ ਜਿਹੜੇ ਮਾਤਾ ਪਿਤਾ ਦੇ ਬੱਚੇ ਇਸ ਭਰਤੀ ਵਾਸਤੇ ਉਡੀਕ ਕਰ ਰਹੇ ਸੀ ਪਿਛਲੇ 2 ਸਾਲ ਤੋਂ 3 ਸਾਲ ਤੋਂ ਕਈ ਜਗ੍ਹਾ ਦੇ ਉੱਤੇ ਤੁਸੀਂ ਜੇ ਕਿਤੇ ਰਾਜਸਥਾਨ ਦੇ ਵਿੱਚ ਜਾਓ ਜਾਂ ਹਰਿਆਣੇ ਦੇ ਜਿਹੜਾ ਸਾਊਥ ਹਰਿਆਣਾ ਵਾਲੇ ਪਾਸੇ ਜਾਓ ਲੰਬੇ ਸਮੇਂ ਤੋਂ ਉੱਥੇ ਅਕੈਡਮੀਜ਼ ਬਣੀਆਂ ਹੈਗੀਆਂ ਵਾ ਉੱਥੇ ਆਪਣਾ ਜਿਹੜਾ ਸਾਰਾ ਪ੍ਰੈਕਟਿਸ ਕਰਦੇ ਆ ਉਹ ਵੇਟ ਕਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਫੌਜ ਦੇ ਵਿੱਚ ਚਲੇ ਜਾਈਏ। ਇਹ ਜਿਹੜਾ ਸਰਕਾਰ ਨੇ ਫੈਸਲਾ ਲਿਆ ਵੀ ਉੱਥੇ ਵੀ ਕੰਟਰੈਕਟ ਦੀ ਭਰਤੀ ਹੈਗੀ ਆ 4 ਸਾਲ ਤੋਂ ਬਾਅਦ ਉਹ ਅਗਨੀਵੀਰ ਬਣ ਜਾਣਗੇ ਉਹ ਫਿਰ ਬਾਹਰ ਆ ਜਾਣਗੇ 17 ਸਾਲ ਲੈ ਕੇ ਤੁਸੀਂ ਉਹਨਾਂ ਨੂੰ ਟ੍ਰੇਨਡ ਕਰਕੇ 21 ਸਾਲ ਦੇ ਵਿੱਚ ਤੁਸੀਂ ਉਹਨਾਂ ਨੂੰ ਬਾਹਰ ਮੰਡੀ ਦੇ ਵਿੱਚ ਘਲਾ ਦੋਗੇ ਅੱਗੇ ਜਿੱਥੇ ਨੌਕਰੀਆਂ ਦੀ ਜਿਹੜੀ ਬਹੁਤ ਜ਼ਿਆਦਾ ਘਾਟ ਹੈਗੀ ਆ। ਤੋ ਮੇਰਾ ਖਿਆਲ ਆ ਕਿ ਇਹ ਕਿਸਾਨਾਂ ਨੇ ਇਸ ਕਰਕੇ ਨਹੀਂ ਲਿਆ ਵੀ ਉਹ ਜਿਹੜਾ ਉਹਨਾਂ ਨੂੰ ਕੋਈ ਉਹਨਾਂ ਦਾ ਲੱਗਦਾ ਸੀ ਵੀ ਅਸੀਂ ਲੜਨਾ ਉਹ ਲੱਗਾ ਵੀ ਸਾਡੇ ਧੀਆਂ ਪੁੱਤਾਂ ਦਾ ਜਿਹੜਾ ਫਿਊਚਰ ਹੈ ਉਹ ਇਸ ਸਕੀਮ ਦੇ ਨਾਲ ਜਿਹੜਾ ਵਾ ਉਹ ਹਨੇਰੇ 'ਚ ਪਾ ਦਿੱਤਾ ਗਿਆ ਵਾ ਕਿਉਂਕਿ ਉਹਨਾਂ ਕੋਲ ਤਜਰਬਾ ਹੈ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਕਿਸਾਨ ਸੰਘਰਸ਼ ਉਹਨਾਂ ਨੇ ਲੜਿਆ ਔਰ ਉਸ ਸਮੇਂ ਵੀ ਇਹ ਲੋਕੀ ਕਹਿੰਦੇ ਸੀਗੇ ਵੀ ਇਹ ਕਾਨੂੰਨ ਵਾਪਸ ਨਹੀਂ ਹੋ ਸਕਦੇ ਤੇ ਮੋਦੀ ਸਰਕਾਰ ਜਿਹੜੇ ਕਾਨੂੰਨ ਬਣਾ ਦਿੰਦੀ ਆ ਜਾਂ ਮੋਦੀ ਸਾਹਿਬ ਜਿਹੜੀ ਗੱਲ ਕਹਿ ਦਿੰਦੇ ਆ ਉਹ ਪੱਥਰ ਤੇ ਲਕੀਰ ਹੁੰਦੀ ਆ ਪਰ ਕਿਸਾਨ ਆਪਣੇ ਉਸ ਜਿੱਤੇ ਅੜੇ ਰਹੇ ਔਰ ਇਸੇ ਕਰਕੇ ਹੁਣ ਇਹਨਾਂ ਨੇ ਤੁਸੀਂ ਦੇਖਿਆ ਹੋਣਾ ਕੱਲ੍ਹ ਵੀ ਸਾਰੇ ਜ਼ਿਲ੍ਹਿਆਂ ਦੇ ਉੱਤੇ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਸੀ ਮੈਮੋਰੈਂਡਮ ਦਿੱਤਾ ਪ੍ਰੈਜ਼ੀਡੈਂਟ ਨੂੰ ਭੇਜਣ ਵਾਸਤੇ ਉਹ ਤੋਂ ਪਹਿਲਾਂ ਵੀ ਹੜਤਾਲਾਂ ਹੋ ਚੁੱਕੀਆਂ ਵਾ ਕੱਲ੍ਹ ਤੋਂ ਫਿਰ ਲਾਮਬੰਦੀ ਹੋ ਰਹੀ ਆ ਔਰ ਸੰਯੁਕਤ ਕਿਸਾਨ ਮੋਰਚੇ ਨੇ ਇਹਦਾ ਨੋਟਿਸ ਲਿਆ ਵਾ ਅਗਲੇ ਮਹੀਨੇ ਦੀ 4 ਤੇ 9 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਉਹਦੇ ਉੱਤੇ ਮੀਟਿੰਗ ਕਰਨ ਜਾ ਰਿਹਾ ਵਾ ਤਾਂ ਕਿ ਇਹ ਜਿਹੜੀ ਨਵੀਂ ਪੈਦਾ ਹੋਈ ਸਥਿਤੀ ਆ ਜਿਹਦੇ ਵਿੱਚ ਨੌਜਵਾਨਾਂ ਦਾ ਜਾਂ ਉਹਨਾਂ ਦੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਜਿਹੜਾ ਬਿਲਕੁਲ ਉਹਦੇ ਉੱਤੇ ਰੋਕ ਲਾਤੀ ਆ ਉਹਨੂੰ ਕਿਸ ਤਰੀਕੇ ਨਾਲ ਹੱਲ ਕਰਨਾ ਵਾ। ਤਾਂ ਮੇਰਾ ਕਹਿਣ ਤੋਂ ਭਾਵ ਇਹ ਹੈਗਾ ਵਾ ਕਿ ਹੁਣ ਇਹ ਜਿਹੜਾ ਜੈ ਜਵਾਨ ਜੈ ਕਿਸਾਨ ਵਾਲਾ ਨਾਰਾ ਸੀਗਾ ਅਸਲੀ ਰੂਪ ਦੇ ਵਿੱਚ ਤੇ ਜਿਹੜੇ ਹੋਣ ਵਾਲੇ ਜਵਾਨ ਹੈਗੇ ਆ ਤੇ ਜਿਹੜੇ ਕਿਸਾਨ ਹੈਗੇ ਆ ਉਹ ਇਕੱਠੇ ਹੋ ਕੇ ਹਮਲਾ ਮਾਰਨਗੇ ਤਾਂ ਕਿ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਸਕੇ ਕਿ ਜਿਹੜੇ ਉਹਨਾਂ ਨੇ ਇਹ ਲਾਅ ਬਣਾਇਆ ਵਾ ਤਾਂ ਜਿਹੜਾ ਉਹਨਾਂ ਨੇ ਸਕੀਮ ਬਣਾਈ ਆ ਉਹਨੂੰ ਵਾਪਸ ਲਿਆ ਜਾਵੇ ਜਿਸ ਤਰੀਕੇ ਨਾਲ ਪਹਿਲਾਂ ਭਰਤੀ ਚੱਲਦੀ ਸੀ ਕਿਉਂਕਿ ਸਾਡੇ ਦੇਸ਼ ਦੇ ਵਿੱਚ ਆਰਮੀ ਦੀ ਬਹੁਤ ਵੱਡੀ ਸ਼ਾਰਟੇਜ ਹੈ ਸਾਡੇ ਗੁਆਂਢੀ ਮੁਲਕਾਂ ਦੇ ਨਾਲ ਸੰਬੰਧ ਬਹੁਤ ਹੀ ਥੱਲੜੇ ਪੱਧਰ ਦੇ ਆ ਮੈਂ ਕਹੂੰਗਾ ਕਿ 47 ਤੋਂ ਬਾਅਦ ਜੇ ਅਸੀਂ ਦੇਖਿਆ ਜਾਵੇ ਕਿ ਸਾਡੇ ਪਾਕਿਸਤਾਨ ਨਾਲ ਬੰਗਲਾਦੇਸ਼ ਨਾਲ ਨੇਪਾਲ ਨਾਲ ਸ੍ਰੀਲੰਕਾ ਨਾਲ ਜਾਂ ਉੱਪਰਲੇ ਪਾਸੇ ਭੂਟਾਨ ਵੀ ਹੁਣ ਦੂਸਰੇ ਪਾਸੇ ਤੁਰਿਆ ਜਾਂਦਾ ਵਾ ਇਸ ਵੇਲੇ ਸੰਬੰਧ ਜਿਹੜੇ ਆ ਬਹੁਤ ਨੀਵੇਂ ਪੱਧਰ ਦੇ ਆ ਔਰ ਸਾਨੂੰ ਜਿਹੜੀ ਹੈਗੀ ਬਹੁਤ ਤਕੜੀ ਫੌਜ ਦੀ ਲੋੜ ਹੈਗੀ ਆ ਕਿਉਂਕਿ ਉੱਥੇ ਲੜਨਾ ਪੈਣਾ ਵਾ ਜਦੋਂ ਫੌਜ ਲੜਾਈ ਹੁੰਦੀ ਆ ਬਾਰਡਰ ਦੇ ਉੱਤੇ ਉਹ ਪਛਾਣ ਹੀ ਨੱਠ ਸਕਦੇ ਜੇ ਉਹ ਤਾਂ ਹੀ ਲੜਦੇ ਆ ਜੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਖੁਦਾ ਨਾ ਖਾਸਤਾ ਕੋਈ ਗੱਲ ਹੋ ਜਾਂਦੀ ਆ ਸਾਡੇ ਪਰਿਵਾਰ ਸੇਫ ਹੈਗੇ ਆ ਸਾਡੇ ਮਾਤਾ ਪਿਤਾ ਦੀ ਸੋਸ਼ਲ ਸਿਕਿਉਰਿਟੀ ਹੈਗੀ ਆ ਬੱਚਿਆਂ ਦੀ ਸੋਸ਼ਲ ਸਿਕਿਉਰਿਟੀ ਹੈਗੀ ਆ ਇਸੇ ਲਈ ਉਹ ਆਪਣਾ ਸਾਰਾ ਜਿਹੜਾ ਮਤਲਬ ਤਨ ਜਿਹੜਾ ਹੁੰਦਾ ਕਿ ਇਹਦੇ ਮਨ ਜਿਹੜਾ ਹੈਗਾ ਵਾ ਉਹ ਦੇਸ਼ ਦੇ ਨਿਸ਼ਾਵਰ ਕਰਦੇ ਆ ਇਸ ਕਰਕੇ ਹੁਣ ਤੇ ਲੱਗਦਾ ਵੀ ਇਹ ਕਿਸਾਨੀ ਜਿਹੜੀ ਹੈਗੀ ਕਿਉਂਕਿ ਟਾਈਮਲੀ ਇਹਨਾਂ ਨੇ ਇਹਦੇ ਉੱਤੇ ਫੈਸਲਾ ਲਿਆ ਕਿਸਾਨੀ ਪਹਿਲਾਂ ਕਾਫੀ ਸੰਘਰਸ਼ ਹੋ ਚੁੱਕੀ ਆ ਔਰ ਕਿਸਾਨਾਂ ਨੂੰ ਆਪਣੀ ਤਾਕਤ ਦਾ ਅਹਿਸਾਸ ਹੈਗਾ ਸਾਰੇ ਦੇਸ਼ ਦੇ ਵਿੱਚ 60% ਜਿਹੜੇ ਵੋਟਰ ਹੈਗੇ ਆ ਉਹ ਕਿਸਾਨੀ ਨਾਲ ਸੰਬੰਧਿਤ ਆ ਕੱਲ ਨੂੰ ਜੇ ਕਿਸਾਨੀ ਜਿਹੜੀ ਆ ਕੋਈ ਨਾ ਕੋਈ ਪੋਲੀਟੀਕਲ ਪੈਂਤੜਾ ਲੈਂਦੀ ਆ ਔਰ ਇਹਨਾਂ ਨੂੰ ਲੈਣਾ ਚਾਹੀਦਾ ਵਾ ਲੈਣਾ ਚਾਹੀਦਾ ਬਿਲਕੁਲ ਸਾਨੂੰ ਲੈਣ ਕੋਈ ਵੀ ਸਰਕਾਰ ਨਹੀਂ ਹੋਊਗੀ ਜਿਹੜੀ ਇਹਨਾਂ ਨਾਲ ਪੰਗਾ ਲਊਗੀ ਇਹੋ ਜਿਹੇ ਨਾਉਗੀ ਜਿਹੜੇ ਇਹਨਾਂ ਦੇ ਔਰ ਇਹਨਾਂ ਦੇ ਬੱਚਿਆਂ ਦੇ ਹਿੱਤਾਂ ਦੇ ਖਿਲਾਫ ਹੋਣ। ਬਿਲਕੁਲ ਬਿਲਕੁਲ ਤਾਂ ਅਗਲੀ ਖਬਰ ਸਰ ਆਪਾਂ ਲੈ ਲਈਏ ਅਗਲੀ ਖਬਰ ਹੈ ਕਿ ਵਿਜੀਲੈਂਸ ਦੇ ਵੱਲੋਂ ਜਿਹੜਾ ਛਾਪਾ ਮਾਰਿਆ ਗਿਆ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ IAS ਪੋਪਲੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ ਕਰਪਸ਼ਨ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਰੇਡ ਮਾਰੀ ਜਦੋਂ ਵਿਜੀਲੈਂਸ ਨੇ ਅੱਜ ਹੁਣ ਤੋਂ ਕੁਝ ਹੀ ਦੇਰ ਪਹਿਲਾਂ ਤਾਂ ਇੱਕ ਮੰਦਭਾਗੀ ਜਿਹੜੀ ਘਟਨਾ ਹੋਈ IAS ਪੋਪਲੀ ਦੇ ਜਿਹੜੇ ਬੇਟੇ ਹੈ ਉਹਨਾਂ ਨੇ ਕਹਿੰਦੇ ਆਪਣੇ ਆਪ ਨੂੰ ਗੋਲੀ ਮਾਰ ਲਈ ਹਾਲਾਂਕਿ ਪਰਿਵਾਰ ਇਹ ਗੱਲ ਕਹਿ ਰਿਹਾ ਕਿ ਵਿਜੀਲੈਂਸ ਦੇ ਅਧਿਕਾਰੀਆਂ ਨੇ ਗੋਲੀ ਮਾਰੀ ਹੈ ਅਤੇ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਇਹ ਗੱਲ ਕਹਿ ਰਹੇ ਆ ਕਿ
जिहड़ा हैगा उन्होंने खुद नूं अपने आप नूं गोली मारी है ते बुरे तरीके दे नाल भगवंत मान ते मुसीबत पै गई उन्होंने सरकार ते विजिलेंस ते विरोधी भी घेरन लग गए ने। पहला सिद्धू मूसेवाला जिहड़ा उहदी मौत तो बाद सरकार बुरे तरीके दे नाल घिर गई ते हुण इस आत्महत्या तो बाद विरोधियों के वलों जिहड़ा हैगा भगवंत मान ते उन्हां दी सरकार नूं विजिलेंस नूं बुरे तरीके दे नाल घेरना शुरू कर दिता है। तुसीं इस पूरी चीज़ नूं किवें मानदे हो? हालांकि ये हले जांच का विषय है कि गोली मारी है या खुद अपने आप नूं मारी है। हालांकि कुछ जिहड़े जिम्मेवार पुलिस अधिकारी ने चाहे वह एस एस पी होण वो भी ये गल्लां कह रहे ने कि उन्हें खुद नूं गोली मारी है, पर हले परिवार जिहड़ा वो जांच की मांग कर रहा, कोर्ट जाण की गल कर रहा, इंसाफ की गल कर रहा है, तो विरोधी भी सवाल चुक रहे हैं। किवें देखदे हो इस पूरी घटना नूं? पिछले गल एक बहुत अनफॉर्चुनेट है कि एक जवान बच्चे की मौत हो जानी, उन्हें खुद न गोली मारी है जो जिदा कह रहे हैं कि किसी होर ने गोली मारी आ, पर घटना क्रम पिछे जाने की लोड़ हैगी कारण की हैगा। मैं आप सब तो बड़ी गल है भी ये जरा वाकया होया वा यदा कारण देखा जाए। कारण यह हैगा कि जो पोपली साहब सके जिस तरीके दे नाल उन्हां बारे जो खबर आ रही वा ज जिस तरीके अरैसट किया गया, यदा मतलब हैगा कि जो तंत्र दे विच जिहनूं कहिंदे आपां जिन्ना बेड़ा गरकिया होया वा जां भ्रिष्टाचार हो रहा वा जां जो सारा जिहनूं कहिंदे आवा उतिया वा, तो अल्टीमेटली कॉस्ट तां इही निकलिया ना कि जिहड़ी अपनी विजिलेंस ने रेड किया। क्यों रेड किया? कि पोपली साहब जिहड़े सीगे ओह जेल दे विच बंद हैगे आ, इंटरोगेशन उहदी हो रही आ क्योंकि उन्होंने एक ठेकेदार तो या होर ठेकेदार तो बहुत सारे पैसे मंगे आ। यह भी खबर सुन दे विच आई सी कि जदों इहनां नूं आई एस बनना सीगा उहदे विच इहनां दी सर्विस बुक दे विच भी शायद कोई चीफ सैकटरी साहब सीगे ओह नहीं सी चाहुंदे भी इह प्रमोट होण, पर उहदे विच भी किस समें दे विच कोई कांग्रेस दा मध्य प्रदेश दा लीडर दसदे आ कि जिहदी वजह करके जिहड़ा हैगा सीगा इह बंदे नूं प्रमोट कीता गया। करप्शन भ्रिष्टाचार इस साडे तंत्र दे विच बड़ी बुरी तरह फस गई, बहुत घट लोग होणगे जिहड़े बचे होणगे। दूसरी गल इह हैगी आ कि क्योंकि जांच दा विषय तुसीं कह गया विजिलेंस पहला इंसीडेंट होगा कि जे विजिलेंस की तरफों जी है गोली चली होगी, विजिलेंस जो तलाशी करती है वो ठीक अपने नाल सिक्योरिटी लैके जाती है, अपने नाल हथियार लैके जाती है। ये ठीक है कि साड़ी जी पुलिस का रवैया जोड़ा वा वो कई बार बहुत ज़्यादा अणमनुखी हो जाता है। पता नहीं उस समय कोई इस किस्म की जी है कोई भटकाना काम होया होगा, जो भी हो सकता जो तुम गल किया भी घर के तलाशी लै रही थी यंग मुंडा सीगा, हो सकता मुंडा ये सारी जी बेइज्जती ना सहार सकिया हो, तो यह तो आने वाला समय ही दसूगा जांच ही दसूगी। पर मेरा कहने तो भाव हैगा कि सारे दुखान के पिछे वेखण वाली लोड़ हैगी जिहड़े लोग इस काम के मुवलस है जे काम के जोड़े लगे हुए आ, ये सोचने की लोड़ भी जिन्हों वास्ते असं बना रहे हैं जे खुदा ना खासता उन्होंने उत्ते कोई भीड़ पै जाती है तो इन्नी लुटमार करन दी की लोड़ हैगी, इन्नी करप्शन करन दी की लोड़ हैगी। लोड़ां तो बहुत लिमिटेड होंदियां, एक कलर्क बंदा भी जिहड़ा हुंदा वा वह भी अपनी जिंदगी जिहड़ी हैगी उहदे नाल वधिया तरीके नाल जो उहदे कोल साधन हुंदे आ उहदे नाल गुजार सकदा। आई एस को तो प्रिविलेजेज बहुत हुंदे आ, रिटायरमेंट तो बाद बहुत सारी पेंशन मिल जाती है, बहुत सारा होर घर घूर अपना बना लिया हुंदा वा, साधन भी बना लेंदे आ, मतलब जायज आमदन के नाल भी तुसीं अपना सारे साधन बना लेंदे जो। तो मेरा कहने तो भाव यह हैगा कि यह बड़ा दुखांत है और दुखांत का जिहड़ा कारण हैगा वा कि वह अपने आप दे विच एक बहुत वड्डा सवाल खड़ा करदा और दूसरियां लई भी लैसन दिंदा है। कहने ते कोई हर्ज नहीं हैगी कि जिहड़े इदां दे भाउ होर लगे आ पैसे इकट्ठे करन वास्ते, असल पैसा उहदा पैसा गरीब की जेब चों आउंदा है। बिल्कुल ठीक, करप्शन दा सब तो ज्यादा मार जिहड़ी हैगी आ वह गरीब बंदे नूं पैंदी, वह बेरोजगार नूं पैंदी आ, वह असहाय नूं पैंदी आ। तो कई बार आपां कहिंदे ना कि बंदे नाल कदे ज्यादती कीती हुंदी आ ते उहदे मूंह चों सामणे आ जांदी आ। बिल्कुल ठीक तुहाडी गल, चलो निकल जांदा चंगा कि इंडिया च कोई इक गल जिहड़ी आ सच्ची हो जांदी आ। तो इस करके इह तां समां ही दसूगा भी इह भाणा किदां वापरिया, कारण जिहड़ा उह साडे सारिआं दे सामणे आ। अपोजिशन वाले रौला पाउणा उहनां दा काम हुंदा, पर करप्शन दे मामले दे उत्ते अपोजिशन वाले जे कहिणगे एक काम बहुत माड़ा होया तो मैं ख्या लोकी उस चीज़ को एक्सैप्ट करने को तैयार नहीं है, उन्हें रौला पौना काम हैगा अपोजिशन की बहुत वड्डी। हालांकि सर एक गल आपां हले आपां मैनूं लगदा कि बड़ी छेती है क्योंकि अपने प्रोग्राम करन तो पहला ही जब तक रिकॉर्डिड प्रोग्राम है, हो सकता कि थोड़ा प्रोग्राम लेट हो जाए पैंदा, पर जब तक आप प्रोग्राम कर लगे से उदू थोड़ी देर पहला की घटना तो पूर्ण पूरे जोड़े फैक्ट की हाले आप पता नहीं लग सके। अपने दर्शकों जो अगले प्रोग्राम के असं जरूर उन्होंने फैक्टा तो जाणू करवावे, पर सर जिस तरीके विरोधी सरकार घेर रहे हैं
पर सरकार ने एक वधिया काम किया, एक करप्शन करने वाले अफसर नूं फड़िया और जे घर दे विच रेड की गई है किसी तरीके की कि उत्थों कुछ रिकवर करना है तो उहदे विच जे कोई इदां दी मिसहैपनिंग हो जाती है तो सरकार की उस कार्रवाई से सवाल चुकना किन्ना कुछ जायज है। देखो उहदी कार्रवाई का किस तरीके ना कार्रवाई हुई, जे तो पुलिस ने प्रोवोकेशन दे विच आड़ के काम किया तो नैचुरली जिम्मेवारी पुलिस की बनती है, जो पुलिस की बनती है तो सरकार की बनती है, संबंधित अफसर की बनती है। बिल्कुल ठीक। और यह भी हो सकता है कि जिस तरीके ने हो सकता है अजय आप सारिया गल् हवा के कि उस लड़के दे नाल घर दे विच, क्योंकि आपको यह पता कि साड़ी पुलिस के दो चेहरे आ, एक चेहरा मानवी चेहरा वा एक अमानवी चेहरा है। अमानवी चेहरे के जो फिर अपने पूरे रौं दे विच आ जाते हैं तो फिर अगले का कोई लिहाज नहीं रखते, अगले की थोड़ी बहुत ही जो भी कोई थोड़ा बहुत ह्यूमन जो इशू हों ह्यूमन राइट हों वा जो कोई डिग्निटी होंगी कई बार वो दखलअंदाजी जो कर देंगे दे, पर कह तो भाव है कि सारिया गल् किमें होया कि होया जो भी ये जी थी है विजिलेंस वाले रेड करते हैं, क्योंकि शायद पहला ही घटना हुई है कि जिदे इस किस्म का इंसीडेंट जरा होया कि जिदे एक जवान बच्चे की जी है वह जान चली गई। तो मैं कह तो भाव है कि गल एक दो दिन तक इंक्वायरी भी होगी, लड़के का पोस्टमार्टम भी होगा, यदि इंक्वायरी भी होगी, हो सकता जुडिशियल इंक्वायरी हो जाए तो सच का सच बाहर आजूगा। ये कोई बहुत बड़ी गल नहीं, हर घर अजकल कैमरे लगे होंगे और जो भी उत्थे इंसिडेंस होंदा मिनट टू मिनट जी रिकॉर्डिंग होंगी मेरे ख्याल हाँ बहुत जल्दी यह पता लग जाऊगा। हाँ जे पुलिस की वधीकी हैगी तो फिर जिन्होंने वधीकी की उन्होंने भी किसी किस्म की कोई रियायत नहीं देनी चाहिए, नहीं देनी चाहिए बिल्कुल। विजिलेंस का काम जिहड़ा हैगा जे वो मारना नहीं हुंदा, ठीक अपने तुसी तसल्ली करो, नहीं उही है ना गल, जिन्हें जिन्हें यह काम किया उन्हूं तुसी फड़िया होया उन्हूं तुसी सज़ा दिओ, पर परिवारक मैंबरां नूं इस तरीके की सज़ा देनी जिहड़ी है वह मैनू लगता कि किसी भी तरीके दे नाल जायज़ नहीं ठहराई जा सकती। चलो हाले सारे फैक्ट जिहड़े हाले काफ़ी ज़्यादा लुके हुए ने, बड़े जिहड़ा शुरुआती यह मामला अपने को पूरे फैक्ट नहीं पहुँचे, जो भी ये फैक्ट अपने को आए आप अपने दर्शकों को जरूर जी जानकारी देवे। अगली खबर वाले पास आप सर जी वधीए, कुंवर विजय प्रताप ने अपनी जी बोलण की ताकत दिखाई है, हालांकि अफसर के तौर पर तो वह बड़े वधीया तरीके दे नाल बड़े वधिया अफसर इमानदार साफ छवि वाले कतड़ालेदार अफसर जिहड़े जाने जाते सी, तो अज पहली बारी विधानसभा के अंदर भी उन्होंने अपनी जिहड़ी ताकत सूझबूझ जिहड़ी है वह दिखाई है, तो उन्होंने एक वड्डा मामला चुक लिया जिहदे दे विच कांग्रेस के साबका डिप्टी सीएम ओपी सोनी जिहड़े ते उन्हां दे रिश्तेदार है वह फसदे नज़र आ रहे हैं, तो हुण जल्द तो जल्द कहिंदे कि उन्हां दे मामले दे विच जिहड़ी विजिलेंस की इनकुआरी जिहड़ी आ उह कीती जाणी है। और खास गल उत्थे सर ये रही कि कुंवर विजय प्रताप जदों ये मसला चुक रहे सी पहला तो जिहड़े खजाना मंत्री जां उन्हां दी सरकार उन्होंने उन्हां दे सवाल दा जिहड़ा जवाब दिता वह कहिंदे मैं इहदे सवाल दे उपर संतुष्ट नहीं हैगा, तो बाद दे विच उन्होंने जो ये गल कही तो फिर वह कहें कि चलो ठीक है जी तुसीं संतुष्ट नहीं असी जिहड़ी जांच करवा लैने आ, हालांकि कुंवर विजय प्रताप ने खुद कही कि मैं जवाब तो संतुष्ट नहीं इहदी जिहड़ी जांच वह करवाउणी चाहीदी है, तो उन्होंने ये गल कही जिहड़े खजाना मंत्री सीगे कि जिहड़े तुहाडे कोले सबूत हैगे आ सानूं दे दिओ असी उहदे ते जे कोई दोषी पाया गया सख्त तो सख्त जिहड़ी सज़ा देवांगे, तो कुंवर विजय प्रताप ने उन्होंने अगों टड़का के कहा कि भाई सबूत तुसीं मेरे तो ना मंगो, तुहाडी पुलिस आ तुहाडे कोले विजिलेंस आ उन्होंने कहो कि सबूत एकत्रित करे, मेरे कोले जानकारी सही है आरटीआई दे थ्रू कहिंदे मेरे कोले जानकारी पहुंची है सबूत एकत्रित करन लई तुसीं विजिलेंस ते पुलिस नूं कहो, किवें देखदे हो कुंवर विजय प्रताप दीआं इन्हां दलीलां नूं? पहली गल तो यह कि मैं लगता है भी जिन्हें ये आम आदमी पार्टी के बंदे चुन के गया कुंवर विजय प्रताप सिंह सब तो वध लिटरेट बंदा है, सब तो वध पढ़िया लिखिया है, डॉक्टरेट भी है और लॉ भी किया उन्होंने, एमबीए भी की, कई उन्होंने एमए भी की है, शायद फ्रेंच का भी एक उन्होंने कोर्स किया है, मैं इस तरीके ने कहना भी बहुत लिटरेट व्यक्ति है एज ए जो है उ जो इलेक्टेड रिप्रजेंटेटिव। दूसरी गल जी कही गई बहुत घट बोलते हैं और बहुत घट अफसर के पंजाब के अफसर है कि जिन्हें इज्जत अक्रॉस द सैक्शन है जिथे जिथे भी रहे लोगों ने उन्होंने सिफत की, चाहे अमृतसर के एस एस पी रहे जो तो पहले होर भी डिफरेंट पोजिशन से रहे एंटी गैंगस्टर भी उन्होंने लाया से जिथे जिथे आम तौर पर उन्होंने पुठे लाया जाता है, तुम्हें पता होगा भी शायद एक बार इलेक्शन कमीशन ने उन्होंने फिरोजपुर के ऑफिशिएटिंग एस एस पी लाता है तो उन्होंने अपने डी आई जी के खिलाफ जो परचा करता से जो डी आई जी सिपाहियों के उ मेरे ख्याल राजस्थान
ਜਿਹੜਾ ਸੀਗਾ ਉਹਨੂੰ ਕੋਈ ਕੰਮ ਕਰਾਉਂਦਾ ਸੀਗਾ। ਅੱਛਾ ਕੁਮਰ ਵਿਜੇ ਸਿੰਘ ਜਿੱਥੋਂ ਤੱਕ ਮੈਂ ਜਾਣਦਾ ਹੈ ਉਹ ਕੋਈ ਵੀ ਉਹ ਗੱਲ ਨਹੀਂ ਕਹਿਣਗੇ ਜਿਹਦੇ ਉੱਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਹੈ, ਜਿਹਦੇ ਉੱਤੇ ਫੇਥ ਨਹੀਂ ਹੈ, ਜਾਂ ਜਿਹੜੀ ਉਹ ਗੱਲ ਕਹਿ ਦਿੰਦੇ ਆ ਫਿਰ ਉਹ ਤੋਂ ਪਿੱਛੇ ਨਹੀਂ ਹਟਦੇ। ਤੇ ਜੋ ਉਹਨਾਂ ਨੇ ਜਿਹੜੇ ਤੁਸੀਂ ਗੱਲ ਕੀਤੀ ਰੇਸ ਕੀਤੀ ਉਹਨਾਂ ਕੋਲ ਜ਼ਰੂਰ ਕੋਈ ਨਾ ਕੋਈ ਤੱਥ ਹੋਣਗੇ, ਪਰ ਉਹ ਇਸ ਸਮੇਂ ਆਪਣੀ ਉਹਨਾਂ ਨੇ ਦੱਸਿਆ ਕਿ ਆਰਟੀਆਈ ਰਾਹੀਂ ਕਹਿੰਦੇ ਮੇਰੇ ਕੋਲ ਜਾਣਕਾਰੀ ਪਹੁੰਚੀ ਹੈ ਕਿ ਜਿਹੜੇ ਮਾਫ ਕਰਨਾ ਮੈਂ ਥੋੜ੍ਹਾ ਜਿਹਾ ਨਿਕਲ ਗਿਆ ਦਿਮਾਗ ਦੇ ਵਿੱਚੋਂ, ਜਿਹੜੇ ਸਰਕਟ ਹਾਊਸ ਜਿਹੜੇ ਹੈਗੇ ਸੀਗੇ ਉਹ ਕਹਿੰਦੇ ਜਿਹੜੇ ਹੈਗੇ ਸੀਗੇ ਉਹ ਅਸਿੱਧੇ ਤੌਰ 'ਤੇ ਸਰਕਾਰ ਨੇ ਕਹਿੰਦੇ ਵੇਚੇ ਔਰ ਅਸਿੱਧੇ ਤੌਰ 'ਤੇ ਹੀ ਸਰਕਾਰ ਦੇ ਕੁਝ ਬੰਦਿਆਂ ਨੇ ਉਹ ਖਰੀਦ ਲਏ। ਉਹ ਜਿਹੜੇ ਖਰੀਦੇ ਜਿਨ੍ਹਾਂ ਨੇ ਉਹ ਓ ਪੀ ਸੋਨੀ ਦੇ ਰਿਸ਼ਤੇਦਾਰ ਜਿਹੜੇ ਉਹ ਦੱਸੇ ਜਾਂਦੇ ਆ, ਉਹ ਗਲਤ ਢੰਗ ਦੇ ਨਾਲ ਕਹਿੰਦੇ ਪੂਰਾ ਪ੍ਰੋਸੀਜਰ ਜਿਹੜਾ ਹੋਇਆ ਉਹਦੀ ਕਹਿੰਦੇ ਜਾਣਕਾਰੀ ਮੇਰੇ ਕੋਲ ਆਰਟੀਆਈ ਰਾਹੀਂ ਕਹਿੰਦੇ ਪਹੁੰਚੀ ਹੋਈ ਹੈ। ਦੇਖੋ ਜੀ, ਖਰੀਦੋ ਫਰੋਖ ਦਾ ਕੰਮ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਸ਼ੁਰੂ ਕੀਤਾ ਸੀਗਾ। ਉਹਦੇ ਵਿੱਚ ਵੀ ਜੋ ਇਹਨਾਂ ਨੇ ਜੋ ਸਾਰਾ ਕੰਮ ਸੀਗਾ, ਜਿਹੜੇ ਚੰਗੀਆਂ ਜ਼ਮੀਨਾਂ ਸੀਗੀਆਂ, ਚੰਗੀਆਂ ਕੋਠੀਆਂ ਸੀਗੀਆਂ, ਜੇਲ੍ਹਾਂ ਤੱਕ ਵੇਚ ਕੇ ਜਿਹੜੇ ਚੰਗੇ ਥਾਂ ਜੇਲ੍ਹ ਬਣੀ ਸੀ, ਮੁੜ ਕੇ ਹੱਡੇ ਰੋਡਾਂ 'ਤੇ ਲੱਗ ਗਏ ਉਹਦੇ ਵਿੱਚੋਂ, ਜਿੱਥੇ ਮਤਲਬ ਲੜਕੀਆਂ ਦੇ ਕਾਲਜ ਸੀ ਸਾਹਮਣੇ ਜ਼ਮੀਨ ਸੀਗੀ ਇਰੀਗੇਸ਼ਨ ਦੀ, ਜਿੱਥੇ ਬਹੁਤ ਵੱਡੇ ਐਜੂਕੇਸ਼ਨ ਇੰਸਟੀਟਿਊਟ ਬਣਾਏ ਜਾ ਸਕਦੇ ਸੀਗੇ। ਅੰਮ੍ਰਿਤਸਰ ਦੇ ਮੈਂ ਐਗਜ਼ਾਮਪਲ ਦਿੰਦਾ, ਸਾਰੇ ਪੰਜਾਬ ਦੀਆਂ ਕੁੜੀਆਂ ਉੱਥੇ ਪੜ੍ਹਾਈਆਂ ਜਾ ਸਕਦੀਆਂ ਸੀਗੀਆਂ, ਉਹ ਵੀ ਇਹਨਾਂ ਨੇ ਜ਼ਮੀਨਾਂ ਮੁੜ ਕੇ ਵੱਡੇ ਖਾਤੇ ਪਾਤੀਆਂ। ਕਾਂਗਰਸ ਵੀ ਇਹੀ ਕੰਮ ਕਰਦੀ ਨੇ, ਇਸੇ ਕਰਕੇ ਲੋਕਾਂ ਨੇ ਰਿਜੈਕਟ ਕਿਉਂ ਕੀਤਾ ਇਹਨਾਂ ਨੂੰ ਕਿ ਕਾਂਗਰਸ ਵਾਲਿਆਂ ਦਾ ਤੇ ਅਕਾਲੀ ਵਾਲਿਆਂ ਦਾ ਵਰਤਾਰਾ ਜਿਹੜਾ ਸੀ, ਖਾਸ ਕਰਕੇ ਪਬਲਿਕ ਪ੍ਰੋਪਰਟੀਜ਼ ਪ੍ਰਤੀ, ਉਹ ਬਹੁਤ ਹੀ ਜ਼ਿਆਦਾ ਜਿਹੜਾ ਸੀਗਾ ਉਹ ਸੈਲਫ ਸੈਂਟਰਡ ਸੀਗਾ। ਇਹਨਾਂ ਨੇ ਪ੍ਰਾਈਵੇਟ ਪ੍ਰੋਪਰਟੀਆਂ ਬਾਰੇ ਤਾਂ ਕਹਿੰਦੇ ਕਬਜ਼ੇ ਕੀਤੇ ਹੈਗੇ, ਬਿਨਾਂ ਸਰਕਾਰੀਆਂ ਨੂੰ ਵੀ ਨਹੀਂ ਛੱਡਿਆ। ਜਿਸ ਤਰੀਕੇ ਨਾਲ ਉਹਨਾਂ ਨੇ ਜ਼ਮੀਨਾਂ ਨੂੰ ਲਿਆ ਹੈ ਔਰ ਕਨਵਰਟ ਕੀਤਾ ਹੈ, ਜਿਸ ਪਾਸੇ ਵੱਲ ਕੀਤਾ, ਜਾਂ ਮੇਰਾ ਖਿਆਲ ਉਹ ਰੈਫਰੈਂਸ ਦੇ ਰਹੇ ਹੋਣੇ ਪੰਜਾਬ ਦਾ ਜਿਹੜਾ ਸਰਕਟ ਹਾਊਸ ਸੀਗਾ ਅੰਗਰੇਜ਼ਾਂ ਦੇ ਵੇਲੇ ਦਾ ਸੀਗਾ, ਉਹਦੇ ਵਿੱਚ ਇੱਕ ਬਿਲਡਿੰਗ ਬਣੀ ਪਈ ਆ ਪਰ ਉਹ ਕਿਸੇ ਪਾਸੇ ਨਹੀਂ ਲੱਗੀ। ਸ਼ਾਇਦ ਉਹਨਾਂ ਦਾ ਰੈਫਰੈਂਸ ਉਹ ਹੋਊਗਾ, ਕਿਉਂਕਿ ਦੰਦ ਕਥਾ ਹੁੰਦੀ ਆ ਵੀ ਕਿਹੜਾ ਬੰਦਾ ਓਮ ਪ੍ਰਕਾਸ਼ ਸੋਨੀ ਪਿਛਲੇ 5 ਸਾਲਾਂ ਤੋਂ ਵਿਧਾਇਕ ਰਹੇ ਆ ਔਰ ਆਪਣੇ ਆਪ ਦੇ ਵਿੱਚ ਬਹੁਤ ਉਹਨੂੰ ਕਹਿੰਦੇ ਜੇ ਕਿਹਾ ਜਾਵੇ ਕਿ ਬੜੇ ਤਕੜੇ ਜਿਹੜੇ ਹੈਗੇ ਆ, ਜਾਂ ਉਹ ਕਹਿੰਦੇ ਆ ਵੀ ਦਬੰਗ ਕਿਸਮ ਦੇ ਵਿਧਾਇਕ ਵਾ, ਉਹ 97 ਦੇ ਵਿੱਚ ਇੰਡੀਪੈਂਡ ਜਿੱਤੇ ਸੀ, ਮੁੜ ਕੇ ਕਾਂਗਰਸ ਵਾਲੇ ਪਾਸੇ ਆ ਗਏ, ਮੰਤਰੀ ਬਣੇ ਆ ਜਾਂ ਮੰਤਰੀ ਤੋਂ ਬਾਅਦ ਡਿਪਟੀ ਮੁੱਖ ਮੰਤਰੀ ਬਣੇ ਆ, ਬਹੁਤ ਕੁਛ ਬਣੇ ਆ ਔਰ ਉਹਨਾਂ ਬਾਰੇ ਕਿਹਾ ਜਾਂਦਾ ਵਾ ਕਿ ਉਹਨਾਂ ਦੀ ਆਪਣੇ ਹਲਕੇ ਦੇ ਵਿੱਚ ਬਹੁਤ ਪਕੜ ਹੈ, ਉਹ ਸਿੱਧਾ ਆਪਣਾ ਸਵਾਦ ਜਿਹੜਾ ਹੈਗਾ ਵਾ ਆਪਣੇ ਵੋਟਰਾਂ ਨਾਲ ਰੱਖਦੇ ਆ। ਲੋਕੀ ਇਹ ਇੱਥੇ ਕਹਿ ਰਹੇ ਸੀ ਵੀ ਸਾਰੇ ਹਾਰ ਜਾਣਗੇ ਪਰ ਓਮ ਪ੍ਰਕਾਸ਼ ਸੋਨੀ ਜਿਹੜੇ ਹੈਗੇ ਆ ਉਹ ਨਹੀਂ ਹਾਰਨਗੇ, ਪਰ ਇਸ ਵਾਰ ਉਹ ਵੀ ਉਹਦੇ ਵਿੱਚੋਂ ਹਾਰ ਗਏ। ਜੇ ਉਹਨਾਂ ਨੇ ਸਵਾਲ ਇਸ ਕੀਤੇ ਗੱਲ ਠੀਕ ਆ ਕਿ ਇਸ ਸਰਕਾਰ ਦੇ ਕੋਲ ਬਹੁਤ ਵੱਡੇ ਚੈਲੰਜ ਹੈ, ਇਹ ਚੈਲੰਜ ਤਾਂ ਇਹ ਕਹਿ ਕੇ ਜਿਹੜੀ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਉਹਨਾਂ ਨੂੰ ਪੂਰੇ ਕਰਨਾ ਔਰ ਇੱਕ ਜਿਹੜਾ ਇਹਨਾਂ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ 30 ਸਾਲਾਂ ਦਾ ਲਾ ਲਓ ਤੁਸੀਂ, ਕਿਉਂਕਿ ਅਜੇ ਤਾਂ ਇਹ ਕਾਂਗਰਸ ਦੇ ਦੁਆਲੇ ਹੀ ਹੋ ਰਹੇ ਆ, ਜਿਹੜਾ ਅਕਾਲੀਆਂ ਦਾ ਪਹਿਲਾ 10 ਸਾਲ ਦਾ ਜਿਹੜਾ ਸਮਾਂ ਸੀਗਾ ਉਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਆ ਉਹ ਖਿਲਾਰੇ ਹੈਗੇ ਆ, ਉਹਦੇ ਵਿੱਚ ਵੀ ਬਹੁਤ ਸਾਰੇ ਪੁਆੜੇ ਹੈਗੇ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਆਪਾਂ ਕਹੀਏ ਕਿ ਇਸ ਕਿਸਮ ਦੇ ਕਾਲੇ ਮਾਲੇ ਹੈਗੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਕਿਉਂਕਿ ਇਹਨਾਂ ਨੂੰ ਕਾਂਗਰਸ ਤੋਂ ਜਿਹੜੀ ਤਾਕਤ ਮਿਲੀ ਆ ਇਹਨਾਂ ਨੂੰ ਅਜੇ ਸਾਹਮਣੇ ਉਹੀ ਦਿਖਾਈ ਦੇ ਰਹੇ ਆ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਤੁਸੀਂ ਕਿਸੇ ਪੁਰਾਣੇ MLA ਨੂੰ ਚੁੱਕ ਕੇ ਵੇਖ ਲਓ, ਕਿਸੇ ਮੰਤਰੀ ਨੂੰ ਚੁੱਕ ਕੇ ਵੇਖ ਲਓ, ਮੈਨੂੰ ਲੱਗਦਾ ਕਿ ਬਹੁਤ ਘੱਟ ਹੋਣਗੇ। ਮੈਂ ਅੱਗੇ ਵੀ ਤੁਹਾਡੇ ਇੱਕ ਪ੍ਰੋਗਰਾਮ 'ਚ ਕਹਿ ਚੁੱਕਾ ਕਿ ਜਿਸ ਮੰਤਰੀ ਬਾਰੇ ਮੈਨੂੰ ਬਹੁਤ ਯਕੀਨ ਹੁੰਦਾ ਸੀ, ਵਿਸ਼ਵਾਸ ਹੁੰਦਾ ਸੀਗਾ, ਉਹਨੇ ਵੀ ਜਾਂਦਿਆਂ ਜਾਂਦਿਆਂ ਜਿਹੜਾ ਉਹ ਆਪਣੇ ਕੋਠੀ ਵਾਲਾ ਸਮਾਨ ਸੀ ਜਿਹੜਾ ਉਹਦੀ ਬੋਲੀ ਕਰਾ ਕੇ ਉਹ ਜਿਹਦੇ ਬਾਰੇ ਕਿਹਾ ਜਾਂਦਾ ਵੀ ਉਹ ਮੁੜ ਕੇ ਜਿਹੜਾ ਹੈਗਾ ਸੀ ਉਹ ਨਾਲ ਲੈ ਗਏ ਜਾਂ ਉਹ ਪੈਸੇ ਦੇ ਗਏ ਜਾਂ ਕਿੱਦਾਂ ਕਰ ਗਏ। ਤੋ ਇਹ ਹੈਗੇ ਆ ਸਾਰੇ, ਪੰਜਾਬ ਦਾ ਪੱਠਾ ਕਿਉਂ ਬੈਠਾ, ਕਿਉਂ 52-53 ਹਜ਼ਾਰ ਕਰੋੜ ਸੀ ਮੇਰੇ ਖਿਆਲ 7-8 ਦੇ ਵਿੱਚ, ਕਿਉਂ 3 ਲੱਖ ਕਰੋੜ ਤੇ ਕਿੱਦਾਂ ਪਹੁੰਚ ਗਿਆ, ਪੈਸਾ ਕਿੱਥੇ ਗਿਆ? ਪੰਜਾਬ ਦੇ ਬਹੁਤ ਹਾਈ ਆ, ਪੰਜਾਬ 'ਚ ਟੈਕਸ ਬਹੁਤ ਜ਼ਿਆਦਾ ਆ ਸਕਦਾ ਸੀ, ਮੰਡੀ ਬੋਰਡਾਂ ਨੂੰ ਇਹਨਾਂ ਨੇ ਤਬਾਹ ਕਰਤਾ, ਸਾਰੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਸੀ ਪ੍ਰੋਪਰਟੀ ਸੀ ਉਹਨਾਂ ਨੇ ਮੌਰਟਗੇਜ ਕੀਤੀਆਂ। ਪਹਿਲਾਂ ਅਕਾਲੀ ਦਲ ਵਾਲਿਆਂ ਨੇ ਸੰਗਤ ਦਰਸ਼ਨ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਸੀਗਾ ਸਾਰਾ ਸਮੱਸਿਆ ਸਤਿਆਨਾਸ਼ ਪੁੱਟਿਆ, ਮੁੜ ਕੇ ਇਹਨਾਂ ਨੇ ਪੁੱਟਿਆ। ਪੰਚਾਇਤਾਂ ਦੇ ਵਿੱਚ ਕਿੰਨਾ ਫੰਡ ਆ, ਤੁਸੀਂ ਹੁਣ ਦੇਖਿਆ ਵੀ ਐਗਰੀਕਲਚਰ ਦਾ 1200 ਕਰੋੜ ਰੁਪਈਏ ਦੀ ਸਬਸਿਡੀ ਆਈ ਸੀ ਜਿਹੜਾ ਉਹ ਰੈਜੀਡਿਊ ਨੂੰ ਖਤਮ ਕਰਨ ਵਾਸਤੇ, ਕਾਂਗਰਸ ਦਾ ਇੱਕ ਮੰਤਰੀ ਆਪਣੇ ਮੁੱਖ ਮੰਤਰੀ ਨੂੰ ਲਿਖ ਰਿਹਾ ਵਾ, ਉਹਦਾ ਕੋਈ ਅਤਾ ਪਤਾ ਨਹੀਂ ਲੱਗਣ ਡਿਆ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੁਮਰ ਵਿਜੇ ਪ੍ਰਤਾਪ ਜਿਹੜੇ ਐਡੇ ਸੌਖੇ ਇਸ ਮਾਮਲੇ ਦਾ ਖਹਿੜਾ ਨਹੀਂ ਛੱਡਣ ਵਾਲੇ, ਇਸ ਮਾਮਲੇ ਨੂੰ ਅੰਜਾਮ ਤੱਕ ਜਿਹੜਾ ਉਹ ਜ਼ਰੂਰ ਪਹੁੰਚਾਉਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਮੈਨੂੰ ਲੱਗਦਾ ਜਿਹੜੇ ਮੁਸ਼ਕਲਾਤਾਂ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਵੇਂ ਸੈਨੇਟਾਈਜ਼ਰ ਦੇ ਮੁੱਦੇ 'ਤੇ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਖਿਲਾਫ ਜਾਂਚ ਜਿਹੜੀ ਹੋ ਸਕਦੀ ਹੈ, ਉਹਨਾਂ ਨੇ ਕੱਲ੍ਹ ਹੀ ਹਲੇ ਪ੍ਰੈਸ ਕਾਨਫਰੰਸ ਕਰਕੇ ਆਪਣਾ ਜਿਹੜਾ ਪੱਖ ਰੱਖਿਆ ਸੀ, ਹਾਲਾਂਕਿ ਜਾਂਚ ਨਹੀਂ ਸ਼ੁਰੂ ਹੋਈ ਪਰ ਉਹਨਾਂ ਨੇ ਪਹਿਲਾਂ ਹੀ ਆਪਣਾ ਜਿਹੜਾ ਪੱਖ ਰੱਖਤਾ। ਅਤੇ ਪਰ ਜਿਸ ਤਰੀਕੇ ਦੇ ਨਾਲ ਹੁਣ ਕੁਮਰ ਵਿਜੇ ਪ੍ਰਤਾਪ ਨੇ ਮੁੱਦਾ ਚੱਕਿਆ, ਲੱਗਦਾ ਕਿ ਕਾਂਗਰਸ ਦੇ ਇੱਕ ਹੋਰ ਸਾਬਕਾ ਮੰਤਰੀ ਦੀ, ਸਾਬਕਾ ਡਿਪਟੀ CM ਦੀ, ਵੱਡੇ ਲੀਡਰ ਦੀ ਜਿਹੜੀ ਵਾਰੀ ਹੋ ਸਕਦੀ ਹੈ ਜੇਲ੍ਹ ਜਾਣ ਦੀ। ਨਹੀਂ,
ਵਾਰੀ ਸਾਰਿਆਂ ਦੀ ਹੋਣੀ ਚਾਹੀਦੀ। ਜੇਲ੍ਹ ਨਾ ਜਾਊਗਾ ਬੀਜੇਪੀ ਚਲੇ ਜਾਊਗਾ, ਇਹਨਾਂ ਕੋਲ ਕੰਮ ਬਹੁਤ ਵਧੀਆ ਰਿਹਾ। ਜੇ ਹੋਰ ਇਹਨੂੰ ਪਤਾ ਲੱਗਾ ਤੇ ਬੀਜੇਪੀ ਚਲੇ ਜਾਊਗਾ। ਇਹ ਕੋਈ ਵੀ ਮੈਨੂੰ ਨਹੀਂ ਲੱਗਦਾ, ਕਿਸੇ ਵੱਲ ਵੀ ਵੇਖ ਲਓ ਤੁਸੀਂ, ਇਹ ਕੋਈ ਵੀ ਜਿਹੜਾ ਹੈਗਾ ਸੀਗਾ ਲੱਗੇ ਇਸ ਪਾਸੇ ਰਹੇ। ਜਿਹਨਾਂ ਦੇ ਉੱਤੇ ਮੁੱਖ ਮੰਤਰੀ ਬੈਠੇ ਸੀ, ਉਪ ਮੁੱਖ ਮੰਤਰੀ ਬੈਠੇ ਸੀਗੇ, ਐਮਐਲਏ ਨੂੰ ਆਪਣੇ ਇਲਾਕੇ ਦੇ ਵਿੱਚ ਇਹਨਾਂ ਨੂੰ ਇੱਕ ਰਿਆਸਤਾਂ ਬਣ ਗਈਆਂ। ਔਰ ਜੋ ਉਹਦੇ ਵਿੱਚ ਹੁੰਦਾ ਸੀ, ਚਾਹੇ ਉਹ ਪਟਵਾਰੀ ਲੱਗਣਾ ਸੀਗਾ, ਚਾਹੇ ਮੁਨਸ਼ੀ ਲੱਗਣਾ ਸੀਗਾ, ਚਾਹੇ ਤਹਿਸੀਲਦਾਰਾਂ ਦੇ ਕੋਲ, ਤੁਸੀਂ ਕਿਸੇ ਨਾਲ ਪੁਰਾਣਿਆਂ ਨਾਲ ਗੱਲ ਕਰਕੇ ਵੇਖ ਲਓ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਸਰਕਾਰ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਬਹੁਤ ਵੱਡੇ ਮੁੱਦੇ ਆ। ਇੱਕ ਤਾਂ ਲੋਕਾਂ ਦੀਆਂ ਇਛਾਵਾਂ ਦੇ ਉੱਤੇ ਆਉਣਾ, ਦੂਸਰਾ ਇਹਨਾਂ ਨੂੰ ਇਹਨਾਂ ਦੀ ਥਾਂ ਖਾਲਣਾ, ਕਿਉਂਕਿ ਇਹਨਾਂ ਨੇ ਦੋ ਪਾਸਿਓਂ ਲੜਾਈ ਲੜਨੀ ਇਹਨਾਂ ਨੂੰ ਪੈਣੀ ਆ। ਦੂਸਰੀ ਗੱਲ ਇਹ ਹੈਗੀ ਆ ਕਿ ਇਹ ਜੱਗ ਜਾਰ ਹੈਗਾ, ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰਕੇ ਰੱਖ ਦਿੱਤਾ। ਲੋਕਾਂ ਦੀ ਜਿਹੜੀ ਰਿਜੈਕਸ਼ਨ ਹੈਗੀ ਆ, ਭਗਵੰਤ ਮਾਨ ਦੀ ਇਹ ਹੁਣ ਜ਼ਿੰਮੇਵਾਰੀ ਬਣਦੀ ਆ, ਨੈਤਿਕ ਬਣਦੀ ਆ ਕਿ ਜਿਹੜਾ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕੀਤਾ ਵਾ ਉਹਨੂੰ ਜਸਟੀਫਾਈ ਕਰਨ ਕਿ ਜੇ ਇਹਨਾਂ ਨੇ ਗਲਤ ਕੰਮ ਕੀਤੇ ਆ ਜਿਹਦੀ ਵਜ੍ਹਾ ਕਰਕੇ ਲੋਕਾਂ ਨੇ ਇਹਨਾਂ ਨੂੰ ਆਪਣੀ ਜਿਹੜਾ ਹੈਗਾ ਸੀਗਾ ਉਹਨਾਂ ਨੂੰ ਉਹਨਾਂ ਦੀ ਪਸੰਦ ਨਹੀਂ ਬਣੇ, ਜਾਂ ਇਹਨਾਂ ਨੂੰ ਬੜੀ ਬੁਰੀ ਤਰ੍ਹਾਂ ਹਰਾਇਆ ਵਾ ਇਹ ਯੰਗ ਮੁੰਡਿਆਂ ਦੇ ਕੋਲੋਂ। ਤੁਸੀਂ ਦੇਖਾਂਗੇ ਮੁੱਖ ਮੰਤਰੀ ਸਾਹਿਬ ਜਿਹੜੇ ਪਹਿਲੇ ਚੰਨੀ ਸਾਹਿਬ ਸੀਗੇ, ਕਿੰਨਾ ਲੋਕਾਂ ਨੇ ਉਹਨੂੰ ਹਰਾਇਆ ਵਾ, ਜਾਂ ਹੋਰ ਇੱਦਾਂ ਦੇ ਬਹੁਤ ਵੱਡੇ ਬਾਦਲ ਸਾਹਿਬ ਵੀ ਸੀਗੇ, ਹੋਰ ਦੂਰ ਜਿੰਨੇ ਵੀ ਤੁਸੀਂ ਦੇਖ ਲਓ, ਅਮਰਿੰਦਰ ਸਿੰਘ ਦੀ ਗੱਲ ਕਰ ਲਓ। ਤੋ ਇਸ ਕਰਕੇ ਸਰਕਾਰ ਦਾ ਫਰਜ਼ ਬਣਦਾ। ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਮੈਂਬਰ ਕਦੇ ਬਣਿਆ ਨਹੀਂ, ਐਮਐਲਏ ਬਣਨ ਨੂੰ ਫਿਰਦਾ, ਤੇ ਪਰ ਹੁਣ ਜਿਹੜੇ ਕਦੇ ਮੈਂਬਰ ਵੀ ਨਹੀਂ ਬਣੇ ਉਹਨਾਂ ਨੇ ਮੁੱਖ ਮੰਤਰੀਆਂ ਨੂੰ ਹਰਾਤਾ। ਇਹ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਜਿਹੜੀ ਸਰਕੂਲੇਸ਼ਨ ਆਫ ਲੀਡ ਜਿਹਨੂੰ ਅਸੀਂ ਕਹਿੰਦੇ ਹਾਂ, ਬਹੁਤ ਜ਼ਰੂਰੀ ਆ। ਇਹਨਾਂ ਨੇ ਕੋਈ ਠੇਕਾ ਥੋੜਾ ਲਿਆ, ਵੀ ਇਹਨਾਂ ਦਾਦਾ ਵੀ ਹੁੰਦਾ ਸੀ, ਪਿਓ ਵੀ ਹੁੰਦਾ ਸੀ, ਤੇ ਇਹ ਵੀ ਗਾਹ ਰਹਿਣਗੇ, ਤੇ ਗਾਹ ਆਉਣ ਵਾਲੀਆਂ ਪੀੜ੍ਹੀਆਂ ਵੀ ਤਿਆਰ ਕਰਦੀਆਂ। ਫਿਰ ਡੈਮੋਕ੍ਰੇਸੀ ਕਿੱਥੇ ਆ? ਬਿਲਕੁਲ ਬਿਲਕੁਲ, ਵੀ ਇਸ ਕਰਕੇ ਲੋਕਤੰਤਰ ਕਿੱਥੇ ਆ? ਮੈਂ ਕਹਿੰਦਾ ਲੋਕਾਂ ਨੇ ਇਹਨੂੰ ਸਭ ਕੁਝ ਸਿਖਾਇਆ ਵਾ, ਪਰ ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਗਈ ਵੀ ਜਿਹੜਾ ਲੋਕਾਂ ਨੇ ਇਹਨੂੰ ਸਭ ਕੁਝ ਸਿਖਾਇਆ ਵਾ ਇਹਨਾਂ ਨੂੰ ਲੌਜੀਕਲ ਜਿਹੜਾ ਕੰਕਲੂਜਨ ਤੇ ਲੈ ਕੇ ਜਾਣ। ਜੇ ਇਹਨਾਂ ਨੇ ਪੰਜਾਬ ਨਾਲ ਲੁੱਟ ਕੀਤੀ ਆ, ਗਦਾਰੀ ਕੀਤੀ ਆ, ਇਹ ਗੱਲ ਬੜੀ ਪੱਕੀ ਹੈਗੀ ਆ ਕਿ ਇਹਨਾਂ ਦੀ ਐਸੈਟਸ ਬਹੁਤ ਜ਼ਿਆਦਾ ਆ। ਤੁਸੀਂ ਕਿਸੇ ਬਾਹਰ ਜਾ ਕੇ ਕੈਨੇਡਾ ਦੇ ਕੇ ਸ਼ਹਿਰ 'ਚ ਗੱਲ ਕਰ ਲਓ, ਤੁਸੀਂ ਅਮਰੀਕਾ ਦੇ ਸ਼ਹਿਰ 'ਚ ਗੱਲ ਕਰ ਲਓ, ਉੱਥੇ ਤੁਹਾਨੂੰ ਦੱਸਣਗੇ ਵੀ ਆਹ ਫਲਾਨਾ ਥਾਂ ਜਿਹੜਾ ਹੈਗਾ ਫਲਾਨੇ ਐਮ ਐਲ ਏ ਦਾ, ਹਾਂ ਉਹਦੇ ਰਿਸ਼ਤੇਦਾਰ ਦਾ ਵਾ, ਆਹ ਜਿਹੜੀਆਂ ਖਾਸ ਕਰਕੇ ਜਿਹੜੀ ਐਸਟੇਟ ਆ। ਅਸੀਂ ਲੋਕਾਂ ਨੂੰ ਕੀ ਕਹਿੰਦੇ ਹਾਂ ਵੀ ਉੱਥੋਂ ਪੰਜਾਬ 'ਚੋਂ ਪੈਸਾ ਜਾ ਰਿਹਾ, ਜਿੰਨਾ ਪੈਸਾ ਇਹ ਲੋਕ ਬਾਹਰ ਲੈ ਕੇ ਗਏ ਆ ਉਹ ਖੈਰ ਵੱਡੀ ਗੱਲ ਹੈਗੀ ਆ। ਉਹ ਇਹ ਮੇਰੇ ਖਿਆਲ ਇਹ ਸਰਕਾਰ ਦੇ ਵੀ ਵੱਸ ਦਾ ਬਹੁਤਾ ਰੋਗ ਨਹੀਂ ਹੈਗਾ, ਉਹ 'ਚ ਸੈਂਟਰ ਗੌਰਮੈਂਟ ਦੀ ਵੀ ਇਨਵੋਲਵਮੈਂਟ ਹੈਗੀ ਆ, ਜਾਂ ਜਿਸ ਕਿਸਮ ਦਾ ਵਰਤਾਰਾ ਪੈਦਾ ਹੋਇਆ ਜਿਹਨੂੰ ਆਪਾਂ ਪਹਿਲੇ ਸਮਝ ਕੇ ਗੈਂਗਵਾਦ ਪੈਦਾ ਹੋਇਆ, ਇਹ ਕਿੱਥੋਂ ਪੈਦਾ ਹੋਇਆ? ਬਿਲਕੁਲ, ਇਹ ਆਪਣੇ ਸੁਖਵਿੰਦਰ ਜੀ ਸਾਰਾ ਨੈਕਸਸ ਹੁੰਦਾ ਵਾ, ਇਹ ਨੈਟਵਰਕ ਹੁੰਦੀ ਹੈ, ਜਦੋਂ ਡਕੇ ਹੁੰਦੀ ਹੈ ਸਾਰੀ ਡਕੇ ਹੁੰਦੀ ਆ। ਇਸ ਕਰਕੇ ਜੋ ਇਹ ਹੁਣ ਪ੍ਰੈਸ ਕਾਨਫਰੰਸ ਕਰੀ ਜਾਣ, ਕਿਉਂ ਪ੍ਰੈਸ ਕਾਨਫਰੰਸ ਪਹਿਲਾਂ ਕਰਦੇ, ਕਿਉਂ ਜਸਟੀਫਾਈ ਕਰਨ ਦੀ ਲੋੜ ਹੈਗੀ ਆ? ਜੇ ਤੁਸੀਂ ਕੋਈ ਮਾੜਾ ਕੰਮ ਨਹੀਂ ਕੀਤਾ ਤੇ ਠੀਕ ਆ, ਤੁਹਾਡੇ ਕੋਲ ਹੋਣਗੇ। ਦੇਖੋ ਕਿਸੇ ਵੀ ਵਿਅਕਤੀ ਨੂੰ ਐਵੀਡੈਂਸ ਤੋਂ ਬਗੈਰ ਇਸ ਸਮੇਂ ਦੇ ਵਿੱਚ ਪੜ੍ਹਨਾ ਤੇ ਪੜ੍ਹ ਕੇ ਅੰਦਰ ਡੱਕਣਾ ਬਹੁਤ ਮੁਸ਼ਕਲ ਹੈਗਾ। ਬਿਲਕੁਲ ਠੀਕ। ਔਰ ਜਿਹੜਾ ਕੋਈ ਮਾੜਾ ਕੰਮ ਕਰਦਾ ਵਾ ਉਹ ਐਵੀਡੈਂਸ ਛੱਡ ਕੇ ਜਾਂਦਾ ਵਾ, ਚਾਹੇ ਉਹ ਸਰਕਾਰੀ ਅਫਸਰ ਹੋਵੇ ਚਾਹੇ ਉਹ ਪੋਲੀਟੀਕਲ ਬੰਦਾ ਹੋਵੇ। ਮੈਂ ਕਹਿੰਦਾ ਵੀ ਇਹ ਜਿਹੜੇ ਖਾਸ ਕਰਕੇ ਇਹਨੂੰ ਸਫਾਈ ਕਰਨ ਵਾਸਤੇ ਜੇ ਇਹਦਾ 10% ਵੀ ਇਹ ਸਾਫ਼ ਕਰ ਦੇਣ ਤੇ ਮੈਨੂੰ ਲੱਗਦਾ ਨਹੀਂ ਵੀ ਭਗਵੰਤ ਮਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੋਈ ਲੋਕਾਂ ਤੋਂ ਸਪੋਰਟ ਮਿਲਣ ਦੇ ਵਿੱਚ ਕੋਈ ਪਰੇਸ਼ਾਨੀ ਆਊਗੀ, ਬਿਲਕੁਲ ਪਰੇਸ਼ਾਨੀ ਨਹੀਂ ਆਊਗੀ, ਕਿਉਂਕਿ ਲੋਕਾਂ ਨੂੰ ਆਸ ਹੈਗੀ ਆ। ਹਾਂ, ਜੇ ਇਹਨਾਂ ਨੇ ਆਸ ਤੋੜੀ ਤੇ ਫਿਰ ਪੰਜਾਬ ਜਿਹੜਾ ਹੈਗਾ ਮੈਨੂੰ ਲੱਗਦਾ ਵੀ ਫਿਰ ਪੰਜਾਬ ਦਾ ਕੋਈ ਵਾਲੀ ਵਾਰ ਪਹਿਲਾਂ ਵਾਲਿਆ ਹਾਲ ਇਹ ਜਿਵੇਂ ਪਹਿਲਾਂ ਵਾਲਿਆਂ ਦਾ ਹਾਲ ਹੋਇਆ ਉਵੇਂ ਇਹਨਾਂ ਦਾ ਜਿਹੜਾ ਹਾਲ ਸਰ ਹੋ ਜੂਗਾ, ਕਿਉਂਕਿ ਆਸਾਂ ਬੜੀਆਂ ਨੇ, ਜਿੰਨੀਆਂ ਆਸਾਂ ਬਣੀਆਂ ਨੇ ਉਹਨਾਂ ਆਸਾਂ 'ਤੇ ਖਰਾ ਉਤਰਨਾ ਵੀ ਮੈਨੂੰ ਲੱਗਦਾ ਇੰਨਾ ਹੀ ਛੇਤੀ ਇਹਨਾਂ ਲਈ ਸੌਖਾ ਨਹੀਂ ਹੋਊਗਾ। ਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਜੇ 10% ਵੀ ਕੰਮ ਵਾਲੇ ਪਾਸੇ ਨੂੰ ਤੁਰ ਪੈਣ ਤਾਂ ਸ਼ਾਇਦ ਦੁਬਾਰਾ ਆਉਣ ਤੋਂ ਕੋਈ ਜਿਹੜਾ ਰੋਕ ਨਹੀਂ ਸਕੇਗਾ। ਸਰ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਹਨਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਕੀਮਤੀ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਦੁਬਾਰਾ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।